ਮੀਡੀਆ ਵੇਸ ਦੇ ਪਲੇਟਫਾਰਮ ਤੇ ਜੀ ਪ੍ਰੋਗਰਾਮ ਦੇ ਵਿੱਚ ਅੱਜ ਖਾਸ ਤੌਰ ਦੇ ਉੱਤੇ ਮੌਜੂਦਾ ਹਾਲਾਤ ਜਿਹੜੇ ਭਾਰਤ ਤੇ ਕੈਨੇਡਾ ਦੇ ਦਰਮਿਆਨ ਆਈ ਹੋਈ ਰਿਸ਼ਤੇ ਦੇ ਵਿੱਚ ਜਿਹੜੀ ਤਲਖੀਆਂ ਨੇ ਜਾਂ ਕਹਿ ਸਕਦੇ ਹਾਂ ਜਿਹੜਾ ਕਿਓਸ ਮੱਚਿਆ ਹੋਇਆ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਉਹਦੇ ਹਾਲਾਤ ਕੀ ਨੇ ਉਹਨਾਂ ਬਾਰੇ ਜ਼ਿਕਰ ਚੱਲ ਰਿਹਾ ਪਰ ਪ੍ਰੋਗਰਾਮ ਹਮੇਸ਼ਾ ਇਸ ਤਰ੍ਹਾਂ ਆਪ ਸਭ ਤੱਕ ਪਹੁੰਚਾ ਰਹੇ ਨੇ ਫੈਮਿਲੀ ਕੇਅਰ ਫਾਰਮੇਸੀ ਕਮਿਊਨਿਟੀ ਦੀ ਆਪਣੀ ਫਾਰਮੇਸੀ ਹੈ ਜੀ ਜਿੱਥੋਂ ਤੁਸੀਂ ਹਰ ਪ੍ਰਕਾਰ ਦੀ ਦਵਾਈ ਬੂਟੀ ਵਿਟਾਮਿਨ ਸਪਲੀਮੈਂਟਸ ਤੇ ਹਰਬਲ ਮੈਡੀਸਨਸ ਲੈ ਸਕਦੇ ਹੋ ਹੋਮੋਪੈਥਿਕ ਡਾਕਟਰ ਵੀ ਅਵੇਲੇਬਲ ਆ ਹਫ਼ਤੇ ਦੇ 7 ਦਿਨ ਖੁੱਲ੍ਹੀ ਰਹਿਣ ਵਾਲੀ ਫੈਮਿਲੀ ਕੇਅਰ ਫਾਰਮੇਸੀ ਦੀਆਂ 3 ਲੋਕੇਸ਼ਨਸ ਨੇ ਸਰੀ ਡੈਲਟਾ ਅਤੇ ਵਾਈਟ ਰੌਕ ਵਿਖੇ 6045811900 ਤੇ ਕਰ ਸਕਦੇ ਹੋ ਜੀ ਕਾਲ ਬਾਕੀ ਪੈਰਾਮਾਊਂਟ ਕਾਰਪੈਟ ਕਲੀਨਿੰਗ ਦੇ ਮਾਨਸਾ ਪ੍ਰੋਗਰਾਮ ਆਪ ਸਭ ਤੱਕ ਪਹੁੰਚਾ ਰਹੇ ਨੇ 6048613600 ਤੇ ਸੰਪਰਕ ਕਰ ਸਕਦੇ ਹੋ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਬਿਲਡਿੰਗਸ ਆਫਿਸਸ ਬੈਂਕਟ ਹਾਲਸ ਦੇ ਵਿੱਚ ਬੈਸਟ ਕਾਰਪੈਟ ਤੇ ਫਲੋਰ ਕਲੀਨਿੰਗ ਦੀਆਂ ਸੇਵਾਵਾਂ ਪ੍ਰਦਾਨ ਕਰਨ ਵਾਲੇ ਪੈਰਾਮਾਊਂਟ ਕਾਰਪੈਟ ਕਲੀਨਿੰਗ ਵਾਲਿਆਂ ਨਾਲ ਕਰੋ ਸੰਪਰਕ ਔਰ ਇਹਨਾਂ ਦਾ ਕਹਿਣਾ ਕਿ ਇਹਨਾਂ ਪਾਸ ਹੈਵੀ ਡਿਊਟੀ ਟਰੱਕ ਮਾਊਂਟਡ ਸਟੀਮ ਕਲੀਨਿੰਗ ਸਿਸਟਮ ਹੈ ਸੋ ਇਸ ਕਰਕੇ ਕਾਰਪੈਟ ਕਲੀਨਿੰਗ ਅਪਹੋਲਸਟਰੀ ਕਲੀਨਿੰਗ ਮੈਟਰਸ ਕਲੀਨਿੰਗ ਡਕ ਕਲੀਨਿੰਗ ਤੇ ਫਰਨਸ ਕਲੀਨਿੰਗ ਦੀਆਂ ਸੇਵਾਵਾਂ ਆਪ ਸਭ ਨੂੰ ਦਿੰਦੇ ਨੇ ਇਸ ਦੇ ਨਾਲ ਟਾਇਲ ਤੇ ਗਰਾਊਟ ਕਲੀਨਿੰਗ ਫਲੋਰ ਟਾਇਲਸ ਕਿਚਨ ਟਾਇਲ ਤੇ ਵਾਸ਼ਰੂਮ ਟਾਇਲਸ ਦੇ ਵਿੱਚ ਕਲੀਨਿੰਗ ਸਰਵਿਸਿਜ਼ ਦੇ ਲਈ ਪੈਰਾਮਾਊਂਟ ਕਾਰਪੈਟ ਕਲੀਨਿੰਗ ਤੇ ਕਰੋ ਕਾਲ 6048613600 6048613600 ਤੇ ਬਾਕੀ ਪਾਇਲਚਾਟ ਹਾਊਸ ਸਰੀ ਦਾ ਪਹਿਲਾ ਰੈਸਟੋਰੈਂਟ ਹੈ ਜਿਹੜਾ 24 ਘੰਟੇ ਖੁੱਲ੍ਹਣਾ ਸ਼ੁਰੂ ਹੋਇਆ ਸੀ ਯਾਰ ਅੱਜ ਤੱਕ ਜਾਰੀ ਹੈ ਪਾਇਲ ਬਿਜ਼ਨਸ ਸੈਂਟਰ ਵਿਖੇ ਤੁਸੀਂ ਵੀ ਖਾਣੇ ਦਿਨ ਰਾਤ ਜਦੋਂ ਮਰਜ਼ੀ ਆਰਡਰ ਕਰੋ ਬੈਠ ਕੇ ਖਾਓ ਜਾਂ ਪੈਕ ਕਰਵਾ ਕੇ ਘਰ ਲੈ ਜਾਓ 6045961990 ਤੇ ਕਰ ਸਕਦੇ ਹੋ ਕਾਲ 100 ਬੰਦੇ ਤੱਕ ਦੀ ਕੇਟਰਿੰਗ ਦੇ ਲਈ ਹਰਨੇਕੋਰਾਂ ਦਾ ਟੈਲੀਫੋਨ ਨੰਬਰ 6045187444 ਹੈ ਜੀ ਕੰਮ ਦੀ ਤਲਾਸ਼ ਦੇ ਵਿੱਚੋਂ ਤਾਂ 1 ਸਾਲ ਦਾ ਤਜਰਬਾ ਰੱਖਣ ਵਾਲੇ ਟਰੱਕ ਡਰਾਈਵਰ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਕੰਪਨੀ ਨੂੰ ਲੋਕਲ ਤੇ ਲੌਂਗ ਹਾਲ ਟਰੱਕ ਡਰਾਈਵਰਸ ਦੀ ਤੁਰੰਤ ਜ਼ਰੂਰਤ ਹੈ ਲੌਂਗ ਹਾਲ ਡਰਾਈਵਰਸ ਨੂੰ 70 ਸੈਂਟ ਪ੍ਰਤੀ ਮੀਲ ਦੇ ਹਿਸਾਬ ਨਾਲ ਪੇ ਕੀਤਾ ਜਾਏਗਾ ਉਹ ਟਰੱਕ ਡਰਾਈਵਰ ਜਿਨ੍ਹਾਂ ਪਾਸ 1 ਸਾਲ ਦਾ ਤਜਰਬਾ ਹੈ ਉਹ ਕਰਨ ਸੰਪਰਕ 6047254259 604725 ਦੇ ਉੱਤੇ ਸੰਪਰਕ ਕਰ ਸਕਦੇ ਨੇ ਬਾਕੀ ਅਗਰ ਕ੍ਰਿਮੀਨਲ ਫੌਜਦਾਰੀ ਮਾਮਲਾ ਪੈ ਗਿਆ ਸੈਕਸ਼ੂਅਲ ਅਸਾਲਟ ਥੈਫਟ ਤੇ ਡਰਾਈਵਿੰਗ ਅਫੈਂਸਿਸ ਵਰਗੇ ਚਾਰਜਸ ਦਾ ਸਾਹਮਣਾ ਕਰ ਰਹੇ ਹੋ ਤਾਂ ਕ੍ਰਿਮੀਨਲ ਲਾਇਰ ਗਗਨ ਨਾਹਲ ਨੂੰ ਕਰੋ ਕਾਲ 6045274769 ਦੇ ਉੱਤੇ ਇਹ ਆਪਣੇ ਕਈ ਕਲਾਇੰਟਸ ਨੂੰ ਬੜੇ ਪੇਚੀਦਾ ਕੇਸ ਜਿੱਤ ਕੇ ਦੇ ਚੁੱਕੇ ਨੇ BC ਅਲਬਰਟਾ ਮੈਨੀਟੋਬਾ ਤੇ ਅੰਟਰੀਓ ਸੂਬਿਆਂ ਦੇ ਵਿੱਚ ਤੇ ਕ੍ਰਿਮੀਨਲ ਲਾਇਰ ਗਗਨ ਨਾਲ ਦੇ ਦਫ਼ਤਰ ਦਾ ਪਤਾ ਹੈ 6625 152 A ਸਟਰੀਟ 6045274769 ਦੇ ਉੱਤੇ ਤੁਸੀਂ ਸੰਪਰਕ ਕਰੋ ਉਹਨਾਂ ਦੇ ਨਾਲ ਬਾਕੀ ਘਰ ਬਣਾ ਰਹੇ ਹੋ ਨਵਾਂ ਜਾਂ ਰੈਨੋਵੇਟ ਕਰ ਰਹੇ ਹੋ ਤਾਂ HTA ਪ੍ਰੋਡਕਟਸ ਨਾਲ ਜ਼ਰੂਰ ਸੰਪਰਕ ਕਰੋ ਜੀ ਪਧਾਰੋ ਔਰ HTA ਪ੍ਰੋਡਕਟਸ ਹਾਈ ਐਂਡ ਬ੍ਰਾਂਡ ਨੇਮਸ ਨੂੰ ਕੈਰੀ ਕਰਨ ਵਾਲਾ ਲੋਅਰ ਮੇਨਲੈਂਡ ਦਾ ਮਸ਼ਹੂਰ ਨਾਮ ਹੈ ਔਰ ਇਹਨਾਂ ਦੇ ਸ਼ਾਨਦਾਰ ਸ਼ੋਰੂਮਸ ਰਿਚਮੰਡ ਵੈਨਕੂਵਰ ਵਿਖੇ ਤੇ ਸਰੀ ਵਿਖੇ ਨੇ ਸ਼ੋਰੂਮ 'ਚ ਜਾਓ ਚੱਲਦੇ ਪ੍ਰੋਡਕਟ ਦੇਖੋ ਪਸੰਦ ਕਰੋ ਆਪਣੇ ਘਰ ਦੇ ਵਿੱਚ ਲਗਵਾਓ ਔਰ HTA ਪ੍ਰੋਡਕਟਸ ਦੇ ਮੁਤਲਕ ਕਿਸੇ ਪ੍ਰਕਾਰ ਦੀ ਹੋਰ ਜਾਣਕਾਰੀ ਦੇ ਲਈ ਸਾਬੀ ਔਲਖੋਰਾਂ ਨੂੰ ਕਰ ਸਕਦੇ ਹੋ ਕਾਲ 6047285339 ਦੇ ਉੱਤੇ 6047285339 ਦੇ ਉੱਤੇ ਸੰਪਰਕ ਕੀਤਾ ਜਾ ਸਕਦਾ ਔਰ ਮੀਡੀਆ ਵੇਸ ਦੇ ਪਲੇਟਫਾਰਮ ਤੋਂ ਪ੍ਰੋਗਰਾਮ ਦੇ ਵਿੱਚ ਜਿਸ ਨੁਕਤਾ ਨਜ਼ਰ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਖਾਸ ਤੌਰ ਦੇ ਉੱਤੇ ਸਾਡੇ ਭਾਰਤੀਆਂ ਨੂੰ ਅਤੇ ਇੰਡੋ ਕੈਨੇਡੀਅਨ ਜਿਹੜੀ ਕਮਿਊਨਿਟੀ ਹੈ ਉਸ ਦੇ ਨਾਲ ਕੰਸਰਨ ਹੈ ਔਰ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਹਾਲਾਤ ਨੇ ਉਹਨਾਂ ਦੇ ਵਿੱਚ ਨਿਰੰਤਰ ਜਿਹੜੀ ਤਬਦੀਲੀ ਹੈ ਉਹ ਆ ਰਹੀ ਹੈ ਔਰ ਇਸ ਦੇ ਵਿੱਚ ਕਿਸ ਪ੍ਰਕਾਰ ਦੋਵਾਂ ਦੇਸ਼ਾਂ ਦੇ ਨਾਗਰਿਕਾਂ ਦੇ ਉੱਤੇ ਅਲੱਗ-ਅਲੱਗ ਪਹਿਲੂ ਤੋਂ ਅਸਰ ਹੋ ਰਹੇ ਨੇ ਔਰ ਉਹਨਾਂ ਦੇ ਕਿਹੜੇ ਕੰਸਰਨ ਨੇ ਉਹਨਾਂ ਨੂੰ ਲੈ ਕੇ ਪ੍ਰੋਗਰਾਮ ਦੇ ਚਾਰ ਜਾਣਕਾਰੀਆਂ ਸਾਂਝੀਆਂ ਕਰ ਰਹੇ हैं जी आशा ने बिल्कुल दीदी बहुत सारे अपडेट्स आ रहे हैं सामने और बहुत सारे न्यूज़ मीडिया काफ़ी कुछ कवरेज दे रहे हैं कहा जा रहा है द बिटर फ्यूड बिटवीन इंडिया एंड कनाडा ओवर द किलिंग ऑफ Sikh separatists and revelations that the US had shared intelligence with Ottawa on this matter is raising questions over the direction of New Delhi's budding relationship with Washington and Western allies more broadly. Those ties, particularly in Indo-Pacific defense, are at the forefront this week as the US and India co-host a conference of army chiefs from across the region in New Delhi. Canada's Deputy Commander, Major General Peter Scott, is reportedly set to attend. The purpose of the forum will be to promote peace and stability in the Indo-Pacific region, as Indian Defence Ministry statement said, while the US Embassy in India described it as the largest conference for land forces in the region.
Many in the West have come to see rising India as a critical counterweight to Chinese influence in the Indo Pacific alongside the US, Japan, and Australia. India is also a member of the Quadrilateral Security Dialogue or Quad. But the army event follows disclosures over the weekend that information from the US played at least a partial role in Canadian Prime Minister Justin Trudeau's explosive announcement last week of credible allegations that Indian agents were behind the shooting of Sikh separatist Hardeep Singh Nijjar in British Columbia in June. New Delhi called Trudeau's suggestions absurd. I will say this was a matter of shared intelligence information, David Cohen, the US ambassador to Canada, told Canada's news agencies. There was a lot of communication between Canada and the United States about this, and I think that's as far as I'm comfortable going. Canada and the US are members of the Five Eyes Intelligence Partnership with Australia, New Zealand, and the UK. A New York Times report suggested the US had provided context, while Canadian intercepts of Indian communications may have been the smoking gun. The India-born Nijjar, who was declared a designated terrorist by New Delhi and who advocated carving out from India a Sikh homeland known as Khalistan, was gunned down by unidentified attackers outside his temple. Trudeau has not publicly revealed proof of Indian state involvement, and there are conflicting reports from Canada and India over what information has or has not been passed between them. While many of Canada's traditional partners have voiced grave concerns over the circumstances of Nijjar's death, including the US, Australia, and the UK, they have also kept a conspiracy cautious tone, particularly for the US. India is becoming an increasingly important partner in Indo-Pacific defense, and the Joe Biden administration has invested heavily in building the relationship. Modi made a landmark visit to the US just a few months ago, hailed as a new chapter for their ties. Nevertheless, the dispute with Canada has prompted some prominent observers to raise concerns about India's bonds with Western allies. The role of US intelligence in emboldening Trudeau to pick a geopolitical fight with India could have a bearing on the direction of US-India ties, not least by reinforcing India's imperative for strategic autonomy. Author and commentator Brahma Chalani posted on Twitter formally on Sunday, the task of building mutual trust now becomes harder. Noting that neither Ottawa nor Washington has released concrete evidence, Chalani asked whether New Delhi may be inclined to rethink its nascent foreign policy tilt toward the West. Yogesh Gupta, a former Indian ambassador and secretary in the Ministry of External Affairs, refused to directly comment when asked by Asia whether India's ties with Washington and the West are at risk. But he did say, if the US pays due attention to India's concerns in telling Canadian Prime Minister Justin Trudeau to act against the Khalistani terrorists and criminal elements operating in Canada, and also takes action against such elements in the US, then it would not affect the India-US relationship. Gupta declined to say what might happen if Washington does not do so. India and Canada, home to the largest Sikh population outside India's state of Punjab, have long been at odds over the separatist movement on Canadian shores. The rapid deterioration in relations over Nijjar's murder may serve as a wake-up call for other countries with Indian diaspora communities such as Quad member Australia. Writing for the Australian Strategic Policy Institutes, the strategist Ian Hall, a professor of international relations at Griffith University, on Monday laid out the delicate balancing act Canberra faces. Canberra must clearly convey to New Delhi that while it must uphold freedom of speech and association within Australia, it takes India's concerns about military
about militancy within the Khalistani movement seriously, Hall wrote. At the same time, Canberra must send the message that while Australia views a stronger, more capable and less retained India as a net of positive for regional stability, it does not see an India that intimidates overseas activists or engages in extrajudicial executions in the same way. This, Hall added, must be done firmly but with tact. Other experts say much still depends on what else comes to light about the Niger's case. There's some risk, but I would not overstate things at this point. Chong Jai-yan, Associate Professor of Political Science at the National University of Singapore, said when asked if India might start to recoil from the West, how the situation develops depends on what other evidence Canada is able to bring up and the exact nature of any alleged Indian involvement they point towards. Pankaj Jha, a professor of defense and strategic studies at India's OP Jindal Global University, downplayed the potential impact on India-US ties. He described Canada as Washington's sidekick, which is never in the main frame, and India as its partner, including the Quad grouping focused on countering China's expansionist ambitions in the Indo-Pacific. He said the US wants to preserve relations with both countries. They wouldn't like China to be more engaged in Canadian affairs. So what the US is doing is basically taking note of and assuaging Canada's concerns. This week's meeting of army chiefs could prove awkward, or it could be a valuable opportunity. The Indian Armed Force haven't received any specific directions from the Narendra Modi government on Canada's invitation to the Indo-Pacific Army Chiefs meet. Till advised otherwise, the military-to-military engagement will continue. N.C. Bipindra, a defense and strategic affairs expert and editor of online defense news site Defense Capital, told Nikkei Asia, India last week suspended visa services for Canadians. But Bipindra noted that even in the most acrimonious relationship, say with Pakistan or with China, military and diplomatic engagement continues. He said it would be no surprise to see the Canadian Army delegation in New Delhi. In fact, it is good practice to keep engagements going at the appropriate level, he said. For all we know, solutions to larger bilateral problems may emerge from such meets too and could be taken forward at the higher levels later. ਡਿਵੈਲਪ ਇੱਕੋ ਸਟੋਰੀ ਹੈ ਸ਼ਨਾ ਜੀ। ਦੇਖੋ ਹਰ ਪਲ ਇਹਦੇ 'ਚ ਤਬਦੀਲੀ ਆ ਰਹੀ ਹੈ, ਹਰ ਪਲ ਤਬਦੀਲੀ ਆ ਰਹੀ ਹੈ। ਔਰ ਖ਼ਾਸ ਤੌਰ ਦੇ ਉੱਤੇ ਜਿਹੜਾ ਇਸ ਗੱਲ ਦਾ ਖੁਲਾਸਾ ਹੋਣ ਦੇ ਨਾਲ ਕਿ ਅਮਰੀਕਾ ਦੇ ਨਾਲ ਕੈਨੇਡਾ ਨੇ ਇਹ ਆਪਣੀ ਜਾਣਕਾਰੀ ਪਹਿਲਾਂ ਸਾਂਝੀ ਕੀਤੀ ਸੀ ਜੀ, ਔਰ ਉਹਦੇ ਨਾਲ ਭਾਰਤ ਤੇ ਅਮਰੀਕਾ ਦੇ ਜਿਹੜੇ ਰਿਸ਼ਤਾ ਹੈ ਉਸ ਦੇ ਉੱਤੇ ਕੀ ਅਸਰ ਅੰਦਾਜ਼ ਹੋ ਸਕਦੇ ਨੇ। ਅਤੇ ਨਾਲ ਦੀ ਨਾਲ ਇਸ ਗੱਲ ਦਾ ਜਿਹੜਾ ਖਦਸ਼ਾ ਹੈ ਨਾ ਕੁਝ ਲੋਕਾਂ ਵੱਲੋਂ ਕੀਤਾ ਜਾ ਰਿਹਾ ਕਿ ਨਿਰਸੰਦੇਹ ਅਮਰੀਕਾ ਵੱਡਾ ਬਾਈ ਹੈ ਅਤੇ ਕਿਤੇ ਉਹਨੇ ਛੋਟੇ ਬਾਈ ਦੇ ਮੂੰਹੋਂ ਕਹਾ ਕੇ ਗੱਲ ਨੂੰ ਕਿਸੇ ਹੋਰ ਮਕਸਦ ਲਈ ਮੋੜ ਤਾਂ ਨਹੀਂ ਦਿੱਤਾ, which makes sense politically ਅਗਰ ਦੇਖਿਆ ਜਾਵੇ then yes। ਪਰ ਕੈਨੇਡਾ ਦੀ ਜਿਹੜੀ ਆਪਣੀ ਪੋਜੀਸ਼ਨ ਰਹੀ ਹੈ ਦੁਨੀਆ ਭਰ ਦੇ ਵਿੱਚ ਇੱਕ ਸ਼ਾਂਤੀ ਪਸੰਦ ਮੁਲਕ ਦੀ ਰਹੀ ਹੈ, ਜਿਹੜਾ ਵੈਸੇ ਵੀ ਅਗਰ ਜੰਗ ਦੇ ਵਿੱਚ ਵੀ ਜਾਂਦਾ ਹੈ ਤਦ ਵੀ ਉੱਥੇ ਰੀਹੈਬਲੇਸ਼ਨ ਹੈ ਜਿਹੜੀ ਉਹਦੇ ਵਿੱਚ ਹਿੱਸਾ ਪਾਉਂਦਾ, ਕਦੇ ਕਿ ਮੁਰੀ ਹੋ ਕੇ ਕਿਸੇ ਵੀ ਧਿਰ ਦੇ ਨਾਲ ਖੜ੍ਹ ਕੇ ਜੰਗ ਦੇ ਵਿੱਚ ਸ਼ਾਮਲ ਨਹੀਂ ਹੁੰਦਾ। ਔਰ ਉਹਦੇ ਵਿੱਚ ਅਕੀਦਾ ਜਿਹੜਾ ਅਸ਼ਾ ਨਾ ਇਹ ਵੀ ਹੁਣ ਉਲਝ ਰਿਹਾ। ਇਹ ਇਸ ਪ੍ਰਕਾਰ ਸਿਚੁਏਸ਼ਨ ਉਲਝ ਰਹੀ ਹੈ ਜਿਹਦੇ ਵਿੱਚੋਂ ਜਾਂ ਤਾਂ ਸਲਿਊਸ਼ਨ ਯਕਦਮ ਨਿਕਲੇਗਾ ਜਾਂ ਫਿਰ ਇਹ ਗਾਹ ਜਿਹੜਾ ਹੈ ਉਹ ਜ਼ਿਆਦਾ ਪਏਗਾ। ਇਹ ਕੁਝ ਕੁਮਾਰਾਂ ਦਾ ਕਹਿਣਾ। ਜਿਹੜੇ ਹਾਲਾਤ ਦੇਖੋ, ਪਿਛਲੇ ਸੋਮਵਾਰ ਨੂੰ ਇਹ ਅਨਾਊਂਸਮੈਂਟ ਕੀਤੀ ਗਈ ਸੀ, ਜਾਣਕਾਰੀ ਪੂਰੀ ਨਸ਼ਰ ਨਹੀਂ ਕੀਤੀ ਗਈ। ਹੁਣ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਔਰ ਕੈਨੇਡੀਅਨ ਏਜੰਸੀਜ਼ ਪਾਸ ਜਿਹੜੀ ਜਾਣਕਾਰੀ ਹੈ ਜਿਹਦੇ ਆਧਾਰ ਦੇ ਉੱਤੇ ਇਹ ਖਦਸ਼ਾ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਉਠਾਇਆ ਕਿ ਭਾਰਤ ਸਰਕਾਰ ਜਾਂ ਭਾਰਤੀ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਦਾ ਇਸ ਕਤਲ ਦੇ ਨਾਲ, ਭਾਈ ਨਿੱਜਰ ਹੋਰਾਂ ਦੇ ਕਤਲ ਦੇ ਨਾਲ ਸੰਬੰਧ ਹੈ ਤਾਂ ਉਹ ਪੂਰੀਆਂ ਹੀ ਦਿਖਾ ਦੇਣ, ਪੂਰੀ ਤਰ੍ਹਾਂ ਸਪਸ਼ਟ ਦੱਸ ਦੇਣ। ਅਤੇ ਅੱਧੀ ਅਧੂਰੀ ਜਿਹੜੀ ਜਾਣਕਾਰੀ ਉਹ ਹਮੇਸ਼ਾ ਖਤਰਨਾਕ ਹੁੰਦੀ ਹੈ ਔਰ ਉਹਨੇ ਇਹ ਕਿਓਸ ਪੈਦਾ ਕਰ ਦਿੱਤਾ। ਹੁਣ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਿੱਚ ਇਹ ਵੀ ਗੱਲ ਕਹੀ ਕਿ ਅਸੀਂ ਭਾਰਤੀ ਸਰਕਾਰ ਨੂੰ ਇਸ ਬਾਰੇ ਦੱਸਿਆ ਸੀ। ਕੀ ਦੱਸਿਆ ਸੀ? ਕਿ ਉਹਨਾਂ ਕੀ ਦੱਸਿਆ ਸੀ ਜਿਹੜਾ ਕਿ ਸਾਡੇ ਇੱਥੇ ਕੈਨੇਡੀਅਨਸ ਨੂੰ ਪਾਰਲੀਮੈਂਟ ਦੇ ਵਿੱਚ ਐਲਾਨ ਕਰਨ ਤੋਂ ਪਹਿਲਾਂ ਦੱਸਿਆ ਗਿਆ।
ਔਰ ਇਹਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਕਿ ਬੜਾ ਕੁਝ ਹੈ, ਕੁਝ ਦੱਸਿਆ ਜਾ ਰਿਹਾ, ਕੁਝ ਛੁਪਾਇਆ ਜਾ ਰਿਹਾ। ਯਾਦ ਰਹੇ, ਚਾਹੇ ਗੱਲ ਆਪਣੀ ਨਿੱਕੀ ਜੀ ਨਿੱਜੀ ਹੋਵੇ ਤੇ ਚਾਹੇ ਵੱਡੀ, ਅੱਧੀ ਅਧੂਰੀ ਜਾਣਕਾਰੀ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ ਪੂਰੀ ਜਾਣਕਾਰੀ ਨਾਲ। ਪੂਰੀ ਜਾਣਕਾਰੀ ਦੇ ਵਿੱਚ ਐਟਲੀਸਟ ਪ੍ਰਤੱਖ ਨੂੰ ਪ੍ਰਮਾਣ ਕੇ ਜਿਹੜੀ ਅੱਧੀ ਅਧੂਰੀ ਜਾਣਕਾਰੀ ਹੈ ਉਹਦੇ ਵਿੱਚੋਂ ਸਪਸ਼ਟ ਨਹੀਂ ਹੁੰਦਾ, ਖਿਆਸ ਪੈਦਾ ਹੁੰਦਾ ਔਰ ਉਲਝਣ ਪੈਦਾ ਹੁੰਦੀ ਹੈ। ਯਾਦ ਰਹੇ ਕਿ ਸਾਹੇ ਵਾਲੀ ਤਾਂ कथा ਸਾਰਿਆਂ ਨੂੰ शायद याद है। कुछ चेंजेस यहाँ पर भी देखे गए दीदी। पिछले दिनों कहा गया है कि जो पोस्टर्स लगे थे इंडिया के कमिश्नर की और कॉन्सुलेट जनरल की, बड़ी वो पद्धर सारे जो पोस्टर्स है वो निकालने का हुक्म दिया गया था। सो अथॉरिटीज हैव एक्चुअली गॉट these posters taken out. तो इसके behind क्या है, we really don't know. और when you look at all this, that means कि investigations जो है वो अभी भी जारी है और ये investigations के ही मुताबिक ये posters निकाले गए। और इस तरह के posters कनाडा का जो सरकार है वो नहीं चाहते कि इस तरह के कोई उलझने पैदा हो जिसमें इस तरह के रेडिकल इन्वॉल्वमेंट्स होवे। सो दिस इज समथिंग दैट वी आर लुकिंग एट कि ये जो पोस्टर्स है इनको अथॉरिटीज़ ने निकाला है और इसके वजह क्या है बिहाइंड, वी रियली डोंट नो। एट वन पॉइंट व्हेन पीपल वर सेइंग दीज वर रॉन्ग और ये पोस्टर्स नहीं लगाना चाहिए, उस वक्त हमारे अथॉरिटीज़ ने इस पर एक्ट नहीं किया था। लेकिन पिछले दिनों कहा जा रहा है कि ये पोस्टर्स जो है वो निकाले गए हैं। इसका कारण क्या है, वजह क्या है, वी हैव नो आइडिया। और ये जो बातें हमें सुनने को मिल रही है, दिस इज़ समथिंग दैट यू नो पीपल आर आस्किंग कि ये पोस्टर्स पहले सही थे, नहीं निकाले गए थे, अब ये पोस्टर्स निकाले जा रहे हैं, इसके बिहाइंड एक्चुअल ट्रू स्टोरी क्या है, जो इस वक्त हमें भी नहीं पता है कि किस तरह की इन्वेस्टिगेशन चल रही है। क्या इन्वेस्टिगेशन होनी शुरू हुई है या पहले हुई थी, वी रियली डोंट नो एनीथिंग अबाउट इट। अगर हमारे पास कोई भी जानकारी इसके बारे में मिलेगी हम अपने लिसनर्स तक ज़रूर पहुंचाएंगे और इस बारे में बातचीत जारी रखेंगे, बट आफ्टर क्विक कमर्शियल ब्रेक। ਤੁਸੀਂ ਸੁਣ ਰਹੇ ਹੋ ਮੀਡੀਆ ਵੇਵਸ ਦੇ ਕਿਸੇ ਵੀ ਪ੍ਰੋਗਰਾਮ ਵਿੱਚ ਆਪਣੇ ਬਿਜ਼ਨਸ ਨੂੰ ਵਧਾਉਣ ਲਈ, ਐਡਵਰਟਾਈਜ਼ਮੈਂਟ ਕਰਾਉਣ ਲਈ, ਵਧੀਆ ਡੀਲਸ ਲਈ ਸਾਡੇ ਨਾਲ ਸੰਪਰਕ ਕਰੋ 604 449 4444 604 449 3333। ਸੁਣਦੇ ਰਹੋ ਮੀਡੀਆ ਵੇਵਸ। ਭੈਣ ਜੀ ਘਰ ਬਹੁਤ ਸੋਹਣਾ ਹੈ ਪਰ ਅੰਦਰੋਂ ਤਾਂ ਲਿਸ਼ਕਾ ਮਾਰਦਾ, ਲੱਗਦਾ ਪੂਰਾ ਘਰ ਰੈਨੋਵੇਟ ਕਰਵਾਇਆ। ਨਾ ਜੀ ਨਾ, ਇਹ ਸਾਰਾ ਕਮਾਲ ਤਾਂ ਪੈਰਾਮਾਉਂਟ ਕਾਰਪੈਟ ਕਲੀਨਿੰਗ ਦੇ ਮਾਨ ਸਾਹਿਬ ਦਾ ਹੈ ਔਰ ਇਹਨਾਂ ਪਾਸ ਹੈਵੀ ਡਿਊਟੀ ਟਰੱਕ ਮਾਊਂਟ ਸਟੀਮ ਕਲੀਨਿੰਗ ਸਿਸਟਮ ਹੈ। ਇਸੇ ਕਰਕੇ ਕਾਰਪੈਟ ਕਲੀਨਿੰਗ ਤੋਂ ਲੈ ਕੇ ਅਪਹੋਲਸਟਰੀ, ਮੈਟਰੈਸ ਕਲੀਨਿੰਗ ਦੇ ਨਾਲ ਡਕ ਕਲੀਨਿੰਗ ਤੇ ਫਰਨੈਸ ਕਲੀਨਿੰਗ ਕਰਦੇ ਹੈ। ਹੋਰ ਸੁਣੋ, ਟਾਇਲ ਤੇ ਗਰਾਊਟ ਕਲੀਨਿੰਗ ਕਰਕੇ ਫਲੋਰ ਟਾਇਲਸ ਤੇ ਕਿਚਨ ਵਾਸ਼ਰੂਮ ਟਾਇਲਸ ਨੂੰ ਸਟੀਮ ਕਲੀਨਿੰਗ ਦੇ ਨਾਲ ਨਵੀਆਂ ਨਕੋਰ ਬਣਾ ਦਿੱਤਾ। ਕਮਰਸ਼ੀਅਲ ਬਿਲਡਿੰਗ, ਆਫਿਸਿਸ, ਬੈਂਕਟ ਹਾਲ ਦੇ ਵਿੱਚ ਵੀ ਸੇਵਾਵਾਂ ਦੇਣ ਦੇ ਮਾਹਰ ਮਾਨ ਸਾਹਿਬ ਨੂੰ ਕਰੋ ਕਾਲ 6048613600 ਪੈਰਾਮਾਉਂਟ ਕਾਰਪੈਟ ਕਲੀਨਿੰਗ। ਕੈਨੇਡੀਅਨ ਸਰੀ ਵੈਜੀ ਪੀਜ਼ਾ ਤੇ ਕਰੀ ਹਾਊਸ 100% ਪਿਓਰ ਵੈਜੀਟੇਰੀਅਨ ਪੀਜ਼ਿਆਂ ਦਾ ਵੱਖਰਾ ਸਵਾਦ ਮੰਨਣਾ ਚਾਹੁੰਦੇ ਹੋ ਤਾਂ ਕਰੋ ਕਾਲ 604 597 1110, ਯੂਨਿਟ ਨੰਬਰ 106 8077 ਕਿੰਗ ਜੋਰਜ ਬੁਲੇਵਾਰਡ ਦੇ ਉੱਤੇ। ਅਦਰਕ ਧਨੀਏ ਵਾਲਾ ਪੰਜਾਬੀ ਸਟਾਈਲ ਪੀਜ਼ਾ, ਫਰਾਈਆਂ ਵਾਲਾ ਪੀਜ਼ਾ, ਫ੍ਰੈਂਚ ਵੈਟ ਬ੍ਰੈਡ ਪੀਜ਼ਾ, ਵੈਜੀਟੇਰੀਅਨ ਸੁਪਰੀਮ ਅਦਰਕ ਧਨੀਏ ਵਾਲਾ ਪੰਜਾਬੀ ਸਟਾਈਲ ਪੀਜ਼ਾ। 3 ਲਾਰਜ ਪੀਜ਼ੇ ਆਰਡਰ ਕਰੋ ਤਾਂ 1 ਮੀਡੀਅਮ ਚੀਜ਼ ਪੀਜ਼ਾ ਬਿਲਕੁਲ ਲਓ ਜੀ ਫ੍ਰੀ। ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਹਫਤੇ ਦੇ 7 ਦਿਨ ਖੁੱਲ੍ਹਦੇ ਨੇ। ਕੈਨੇਡੀਅਨ ਸਰੀ ਵੈਜੀ ਪੀਜ਼ਾ ਐਂਡ ਕਰੀ ਹਾਊਸ 6045931110। ਖੱਕਾ ਖੱਕਾ ਗੱਗਾ ਖੱਕਾ ਘਰ, ਪਾਪਾ ਆਪਾਂ ਘਰ ਕਦੋਂ ਲਵਾਂਗੇ? ਇਹਨਾਂ ਨੇ ਘਰ ਕਿੱਥੇ ਲੈ ਕੇ ਦੇਣਾ ਹੈ? ਉਹ ਪੁੱਤਰਾ ਹੁਣ ਗੱਲ ਬਣ ਗਈ। ਮੈਂ ਪਲੈਨਟ ਗਰੁੱਪ ਰਿਐਲਿਟੀ ਦੇ ਮਨਦੀਪ ਸਿੰਘ ਢੁੱਡੀਕੇ ਨਾਲ ਗੱਲ ਕਰ ਲਈ ਹੈ। ਵਧੀਆ ਡੀਲ ਲੈ ਕੇ ਦੇਣਗੇ। ਕੰਸਟਰਕਸ਼ਨ ਅਤੇ ਰੈਨੋਵੇਸ਼ਨ ਦੀ ਸਿਰਦਰਦੀ ਤੋਂ ਵੀ ਬਚਾਂਗੇ। ਇਹਨਾਂ ਦੇ ਕੋਲ ਕੰਸਟਰਕਸ਼ਨ ਦਾ 15 ਸਾਲ ਦਾ ਤਜਰਬਾ ਹੈ। ਇਹਨਾਂ ਪਾਸ ਲੈਂਗਲੀ ਦੇ ਵਿੱਚ 1600 ਤੋਂ ਲੈ ਕੇ 2100 ਸਕੁਅਰ ਫੁੱਟ ਬਣੇ ਟਾਊਨ ਹੋਮ ਵੀਲ ਚੇਅਰ ਐਕਸੈਸਿਬਲ ਹਨ। ਚਾਹੇ ਤੁਸੀਂ ਐਲੀਵੇਟਰ ਵੀ ਲਗਵਾ ਸਕਦੇ ਹੋ। ਫਰਸਟ ਟਾਈਮ ਹੋਮ ਖਰੀਦਣਾ ਚਾਹੁੰਦੇ ਹੋ, ਅੱਜ ਹੀ ਗੱਲਬਾਤ ਕਰੋ। ਰੀਅਲ ਸਟੇਟ ਦੇ ਵਿੱਚ ਬੈਸਟ ਡੀਲ ਲੈਣ ਵਾਸਤੇ ਮਨਦੀਪ ਸਿੰਘ ਢੁੱਡੀਕੇ 6047168570 604 716 8570। ਮਿੱਤਰਾਂ ਦੇ ਫੰਕਸ਼ਨ ਤੇ ਰਾਤੀ ਲੱਗੀਆਂ ਮਹਿਫਲਾਂ,
ਰਿਫਲੈਕਸ਼ਨ ਬੈਂਕਟ ਹਾਲ ਤੇ ਨਾਰੇ Reflection Banquet and Convention Center, a new and best hall in Surrey. Modern, elegant, top class, big patios के साथ, best food, lots of variety. You want to give the best to your guests? Party book करो Reflection Banquet and Convention Center ते 604-618-5114 6638-152 A Street, Surrey. Reflection Banquet and Convention Center. Plan Insurance ਕੋਲੋਂ ਲਓ ਲਾਈਫ ਇੰਸ਼ੋਰੈਂਸ ਤੇ ਸੁਪਰ ਵੀਜ਼ਾ ਇੰਸ਼ੋਰੈਂਸ ਦੀਆਂ ਬੈਸਟ ਆਪਸ਼ਨਸ। ਇੱਕ ਕਲੇਮ ਆਉਣ ਦੀ ਸੂਰਤ ਵਿੱਚ ਤੁਹਾਨੂੰ ਸਟੈਪ ਬਾय ਸਟੈਪ ਗਾਈਡ ਵੀ ਕਰਦੇ ਹਾਂ। ਜੇ ਤੁਸੀਂ ਵਿਜ਼ਿਟਰ ਜਾਂ ਸੁਪਰ ਵੀਜ਼ਾ ਇੰਸ਼ੋਰੈਂਸ ਦਾ ਕੋਟ ਲੈਣਾ ਹੈ ਤਾਂ ਤੁਸੀਂ ਇਹਨਾਂ ਨੂੰ ਸਿਰਫ ਵਿਜ਼ਿਟਰ ਦੇ ਏਜ ਟੈਕਸ ਕਰੋ 6043632200 ਤੇ ਇਹ ਮਿੰਟਾਂ ਵਿੱਚ ਤੁਹਾਨੂੰ ਸਾਰੀਆਂ ਮੇਜਰ ਕੰਪਨੀਆਂ ਦੇ ਕੋਟ ਭੇਜ ਦੇਣਗੇ। ABC ਅਲਬਰਟਾ ਦੇ ਨਾਲ ਟੋਰਾਂਟੋ ਵਿੱਚ ਵੀ ਸਰਵਿਸ ਪ੍ਰੋਵਾਈਡ ਕਰਵਾਉਂਦੇ ਹਾਂ। ਸਹੀ ਇੰਸ਼ੋਰੈਂਸ ਪਲਾਨ ਡਿਜ਼ਾਈਨ ਕਰਵਾਉਣ ਲਈ ਕਾਲ ਕਰੋ ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਨੱਡਾ ਨੂੰ 6043632200 604-363-2200 or visit planinsurance.ca। ਓਹੋ ਰਾਤ ਦੇ 2 ਵੱਜ ਗਏ, ਭੁੱਖ ਨਾਲ ਢਿੱਡ 'ਚ ਚੂਹੇ ਦੌੜਦੇ ਨੇ। ਚੱਲ ਇਹਨਾਂ ਨੂੰ ਵੀ ਖਿਲਾ ਪਿਲਾ ਦਿੰਨੇ ਆ। ਪਾਇਲ ਬਿਜ਼ਨਸ ਸੈਂਟਰ 'ਚ ਪਾਇਲ ਚਾਟ ਹਾਊਸ 24 ਆਵਰ ਖੁੱਲ੍ਹਦੇ ਨੇ। ਸਵੇਰੇ 4 ਵਜੇ ਤੋਂ ਲੈ ਕੇ 11 ਵਜੇ ਤੱਕ ਹਰ ਤਰ੍ਹਾਂ ਦੇ ਪਰੌਂਠਿਆਂ ਦਾ ਬਣੋ ਆਨੰਦ। ਬਾਕੀ 24 ਘੰਟੇ ਹਰ ਤਰ੍ਹਾਂ ਦੇ ਤੰਦੂਰੀ ਵੈਜ ਨਾਨ ਵੈਜ ਖਾਣੇ ਆਰਡਰ ਕਰੋ ਜਾਂ ਫਿਰ ਬੈਠ ਕੇ ਖਾਓ। 6045961990। ਪਾਇਲ ਚਾਟ ਹਾਊਸ ਆਉਣ ਲੱਗੇ ਬਿੱਟੂ ਲਈ ਗੋਟ ਮੀਟ ਵੀ ਲੈ ਆਵਾਂਗੇ। ਹੋਰ ਤਾਂ ਹੋਰ ਪਾਰਟੀ 100 ਬੰਦੇ ਤੱਕ ਦੀ ਕੇਟਰਿੰਗ ਘਰ ਜਾ ਕੇ ਤੰਦੂਰ ਲਾ ਕੇ ਕਰਦੇ ਨੇ। ਅੱਜ ਹੀ ਕਰੋ ਕੇਟਰਿੰਗ ਬੁੱਕ 6045187444 ਪਾਇਲ ਚਾਟ ਹਾਊਸ। ਪਲਾਨ ਇੰਸ਼ੋਰੈਂਸ ਕੋਲੋਂ ਲਓ ਲਾਈਫ ਇੰਸ਼ੋਰੈਂਸ ਤੇ ਸੁਪਰ ਵੀਜ਼ਾ ਇੰਸ਼ੋਰੈਂਸ ਦੀਆਂ ਬੈਸਟ ਆਪਸ਼ਨਸ। ਇੱਕ ਕਲੇਮ ਆਉਣ ਦੀ ਸੂਰਤ ਵਿੱਚ ਤੁਹਾਨੂੰ ਸਟੈਪ ਬਾय ਸਟੈਪ ਗਾਈਡ ਵੀ ਕਰਦੇ ਹਾਂ। ਜੇ ਤੁਸੀਂ ਵਿਜ਼ਿਟਰ ਜਾਂ ਸੁਪਰ ਵੀਜ਼ਾ ਇੰਸ਼ੋਰੈਂਸ ਦਾ ਕੋਟ ਲੈਣਾ ਹੈ ਤਾਂ ਤੁਸੀਂ ਇਹਨਾਂ ਨੂੰ ਸਿਰਫ ਵਿਜ਼ਿਟਰ ਦੇ ਏਜ ਟੈਕਸ ਕਰੋ 6043632200 ਤੇ ਇਹ ਮਿੰਟਾਂ ਵਿੱਚ ਤੁਹਾਨੂੰ ਸਾਰੀਆਂ ਮੇਜਰ ਕੰਪਨੀਆਂ ਦੇ ਕੋਟ ਭੇਜ ਦੇਣਗੇ। ABC ਅਲਬਰਟਾ ਦੇ ਨਾਲ ਟੋਰਾਂਟੋ ਵਿੱਚ ਵੀ ਸਰਵਿਸ ਪ੍ਰੋਵਾਈਡ ਕਰਵਾਉਂਦੇ ਹਾਂ। ਸਹੀ ਇੰਸ਼ੋਰੈਂਸ ਪਲਾਨ ਡਿਜ਼ਾਈਨ ਕਰਵਾਉਣ ਲਈ ਕਾਲ ਕਰੋ ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਨੱਡਾ ਨੂੰ 6043632200 604-363-2200 or visit planinsurance.ca। ਮੀਡੀਆ ਵੇਜ਼ ਦੇ ਪਲੇਟਫਾਰਮ ਤੋਂ ਜੀ ਪ੍ਰੋਗਰਾਮ ਆਪ ਸਭ ਤੱਕ ਪਹੁੰਚਾ ਰਹੇ ਨੇ ਟੇਸਟ ਆਫ ਲਾਹੌਰ। ਟਾਕ ਆਫ ਦਾ ਟਾਊਨ ਟੇਸਟ ਆਫ ਲਾਹੌਰ ਤੋਂ ਲਾਹੌਰ ਵਰਗੇ ਸਵਾਦੂ ਖਾਣੇ ਦਾ ਆਨੰਦ ਮਾਣਨ ਲਈ 96 ਤੇ 120 ਦੇ ਕੋਨੇ ਤੇ ਪਧਾਰੋ ਜਾਂ ਕਰੋ ਕਾਲ 6044986555 ਤੇ ਵੀਕਐਂਡ ਬਫੇ 11 ਤੋਂ ਲੈ ਕੇ 3 ਦੇ ਦੌਰਾਨ ਤੁਸੀਂ ਇੰਜੋਏ ਵੀ ਕਰ ਸਕਦੇ ਹੋ। ਬਾਕੀ ਜੀ ਬਲੈਕ ਐਂਡ ਵਾਈਟ ਆਟੋ ਬਾਡੀ ਵਾਲੇ ਪ੍ਰੋਗਰਾਮ ਦੇ ਸਪਾਂਸਰ ਨੇ। ਐਕਸੀਡੈਂਟ ਹੋਣ ਦੀ ਸੂਰਤ ਵਿੱਚ ਤੁਹਾਡੀ ਗੱਡੀ ਟੁੱਟ ਭੱਜ ਗਈ ਹੈ ਤਾਂ ਟੁੱਟੀ ਭੱਜੀ ਗੱਡੀ ਨੂੰ ਨਵਾਂ ਨਕੋਰ ਬਣਾ ਕੇ ਦੇਣਗੇ। ਬਲੈਕ ਐਂਡ ਵਾਈਟ ਆਟੋ ਬਾਡੀ ਵਾਲੇ ਬੈਸਟ ਕਸਟਮਰ ਸਰਵਿਸ ਦਿੰਦੇ ਨੇ, ਕੰਮ ਲਾਜਵਾਬ ਕਰਦੇ ਨੇ, ਪ੍ਰੋਫੈਸ਼ਨਲ ਨੇ ਪੂਰੇ। ਕਲੇਮ ਤੁਹਾਡਾ ਪ੍ਰਾਈਵੇਟ ਹੈ ਜਾਂ ICBC ਦਾ, ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਇੱਕ ਕਾਲ ਪੁਸ਼ਮਿੰਦਰ ਗੁਰਮ ਉਹਨਾਂ ਨੂੰ ਜ਼ਰੂਰ ਕਰੋ 6045030988। ਪਤਾ ਹੈ ਯੂਰੋ ਨੰਬਰ 16B 7823 132 ਸਟਰੀਟ। ਬਾਕੀ ਗ੍ਰੇਟ ਬਲਾਈਂਡਸ ਪ੍ਰੋਗਰਾਮ ਦੇ ਸਪਾਂਸਰ ਨੇ ਜੀ, ਖੁਦ ਮੈਨੂਫੈਕਚਰ ਨੇ, ਇਸ ਕਰਕੇ ਮਾਡਰਨ ਡਿਜ਼ਾਈਨ ਦੇ ਬਲਾਈਂਡਸ ਦੀ ਵੱਡੀ ਕਲੈਕਸ਼ਨ ਇਹਨਾਂ ਦੇ ਸ਼ੋਰੂਮ ਦੇ ਵਿੱਚ ਮੌਜੂਦ ਹੈ। ਗ੍ਰੇਟ ਬਲਾਈਂਡਸ ਦੇ ਸ਼ੋਰੂਮ ਦੇ ਵਿਖੇ ਪਧਾਰੋ ਯੂਰੋ ਨੰਬਰ 14 13478 78th ਐਵਨਿਊ। ਗ੍ਰੇਟ ਬਲਾਈਂਡਸ ਦਾ ਇਕਲੌਤਾ ਟੈਲੀਫੋਨ ਨੰਬਰ ਹੈ 6045037007। ਲੋਅਰ ਮੇਨਲੈਂਡ ਦੇ ਵਿੱਚ ਕਿਧਰੇ ਵੀ ਸੇਵਾਵਾਂ ਪ੍ਰਾਪਤ ਕਰਨੀਆਂ ਤਾਂ ਗ੍ਰੇਟ ਬਲਾਈਂਡਸ ਨਾਲ ਸੰਪਰਕ ਕਰੋ 604 503 7007। ਅਮਰੀਕਾ ਨਿਵਾਸੀਆਂ ਦੇ ਲਈ ਵਾਸ਼ਿੰਗਟਨ ਵਿਖੇ ਸ਼ੋਰੂਮ ਹੈ 3705 ਅਵਰਨ ਵੇ, ਅਵਰਨ ਵਾਸ਼ਿੰਗਟਨ ਸਟੇਟ 2533217007 ਦਾ ਟੈਲੀਫੋਨ ਨੰਬਰ ਹੈ। ਵੈਸੇ ਤੁਸੀਂ info@greatblindscanada.com ਦੇ ਉੱਤੇ ਵਿਜ਼ਿਟ ਵੀ ਕਰ ਸਕਦੇ ਹੋ। ਇੰਸ਼ੋਰੈਂਸ ਦੇ ਮੁਤਲਕ ਪੁਖਤਲਾ ਸਲਾਹ ਲੈਣ ਦੇ ਲਈ ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਸਿੰਘ ਨੱਡਾ ਨੂੰ 604 363 2200 ਦੇ ਉੱਤੇ ਕਰੋ ਕਾਲ। ਇੰਸ਼ੋਰੈਂਸ ਉਹ ਚੀਜ਼ ਆ ਜਿਹੜੀ ਕਿ ਸਹੀ ਲਿਆ ਹੋਇਆ ਫੈਸਲਾ ਤੁਹਾਡੇ ਮਾੜੇ ਵਕਤਾਂ ਦੇ ਵਿੱਚ ਤੁਹਾਡੀ ਮਦਦ ਕਰ ਸਕਦਾ ਜਦੋਂ ਕੋਈ ਹੋਰ ਨਹੀਂ ਮਦਦ ਕਰ ਸਕਦਾ। ਸੋ ਲਾਈਫ ਟਰਮ, ਸੁਪਰ ਵੀਜ਼ਾ, ਟਰੈਵਲ, ਕ੍ਰਿਟੀਕਲ, ਡਿਸੇਬਿਲਟੀ ਇੰਸ਼ੋਰੈਂਸ ਪਲਾਨਸ ਤੁਹਾਡੀ ਲੋੜ ਮੁਤਾਬਕ ਪਲਾਨ ਕਰਕੇ ਦੇਣਗੇ। ਪਲਾਨ ਇੰਸ਼ੋਰੈਂਸ ਦੇ ਅਮਰਿੰਦਰ ਸਿੰਘ ਨੱਡਾ 6043632200 ਟੈਲੀਫੋਨ ਨੰਬਰ ਹੈ ਜਾਂ ਫਿਰ ਵਿਜ਼ਿਟ ਕਰੋ ਜੀ planinsurance.ca ਦੇ ਉੱਤੇ।
ਔਰ ਮੀਡੀਆ ਵੇਵਸ ਦੇ ਪਲੇਟਫਾਰਮ ਤੋਂ ਪ੍ਰੋਗਰਾਮ ਦੇ ਅੰਤਰਗਤ ਮੌਜੂਦਾ ਜਿਹੜੇ ਭਾਰਤ ਦੇ ਹਾਲਾਤ ਨੇ ਉਹਨਾਂ ਬਾਰੇ ਜ਼ਿਕਰ ਚੱਲ ਰਿਹਾ। ਭਾਰਤ ਤੇ ਕੈਨੇਡਾ ਦੀ ਰਿਲੇਸ਼ਨਸ਼ਿਪ ਦੇ ਸੰਬੰਧ ਦੇ ਵਿੱਚ ਟਰੈਵਲ ਐਡਵਾਈਜ਼ਰੀਜ਼ ਨੇ ਜਿਹੜੀਆਂ ਨਸ਼ਰ ਹੋਈਆਂ ਨੇ, ਖਾਸ ਤੌਰ ਦੇ ਉੱਤੇ ਜਨਤਕ ਤੌਰ ਦੇ ਉੱਤੇ ਕੈਨੇਡੀਅਨਸ ਨੂੰ ਇਸ ਗੱਲ ਦੇ ਲਈ ਵੀ ਸੂਚਿਤ ਕੀਤਾ ਗਿਆ ਕਿ ਅਗਰ ਤੁਸੀਂ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਤੁਸੀਂ ਆਪਣੇ ਆਪ ਦਾ ਜਿਹੜਾ ਅਹਿਤਿਆਤ ਆ ਉਹ ਜ਼ਰੂਰ ਵਰਤੋ। ਔਰ ਇਹ ਨਿਰਸੰਦੇਹ ਟਰੈਵਲ ਐਡਵਾਈਜ਼ਰੀਜ਼ ਪਹਿਲਾਂ ਵੀ ਹੋ ਚੁੱਕੀਆਂ ਨੇ ਔਰ ਜਿਹੜੀ ਲੇਟੈਸਟ ਟਰੈਵਲ ਐਡਵਾਈਜ਼ਰੀ ਹੈ ਇਸ ਦੇ ਵਿੱਚ ਕੈਨੇਡੀਅਨਸ ਨੂੰ ਭਾਰਤ ਜਾਣ ਦੇ ਲਈ ਟਰੈਵਲ ਐਡਵਾਈਜ਼ਰੀ ਕਿਹਾ ਗਿਆ ਕਿ ਕਿਤੇ ਵੀ ਇਕੱਠ ਨੇ ਜਿਹੜੇ ਜਿੱਥੇ ਕਿ ਉੱਥੇ ਇਸ ਬਿਨਾਂ ਪੁਖਤਾ ਸਬੂਤ ਦਿੱਤੇ ਗਏ ਭਾਰਤ ਦੇ ਉੱਤੇ ਲਾਏ ਹੋਏ ਇਲਜ਼ਾਮ ਨੇ ਜਿਹੜੇ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਲਗਾਏ ਗਏ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਉਸ ਦੇ ਖਿਲਾਫਤ ਦੇ ਵਿੱਚ ਟਰੂਡੋ ਸਰਕਾਰ ਦੇ ਖਿਲਾਫਤ ਦੇ ਵਿੱਚ ਮੁਜ਼ਾਹਰੇ ਵੀ ਹੋ ਰਿਹਾ ਔਰ ਕੈਨੇਡੀਅਨਸ ਨੂੰ ਉਸ ਬਾਰੇ ਸੂਚਿਤ ਕੀਤਾ ਗਿਆ। कह रहे हैं दीदी कि if allegations are proven true, Canada Minister Ahmed Rowe with India. Or last week, Justin Trudeau made the explosive charge that Indian government agents could be behind the shooting of Khalistani terrorist Hardeep Singh Nijjar. Amid the strained India-Canada ties, the Canadian Defence Minister called the relationship with India important, but asserted that allegations over the killing of a Khalistani terrorist should be investigated. कहते कि the statement comes days after Canada Prime Minister Justin Trudeau kicked up a massive diplomatic row between the two countries over the murder of Khalistani terrorist Hardeep Singh Nijjar. We understand that this can be and has proven to be a challenging issue with respect to our relationship with India. But at the same time, we have the responsibility to make sure that we conduct a thorough investigation and get to the truth, Defense Minister Bill Blair was quoted as saying. If the allegations are proven true, there is a very significant concern that Canada will have with respect to the violation of our sovereignty, he said. Top US diplomat David Chauhan claimed that it was the shared intelligence among Five Eyes partners that had prompted Justin Trudeau go public with his big charge against India. Last week, the Canada Prime Minister made the explosive charge that Indian government agents could be behind the shooting of Khalistani terrorist Hardeep Singh Nijjar. India rejected the allegations as absurd. Canada has shared no specific information regarding its charges. India said flagging politically condoned hate crimes and criminal violence in the country. The Foreign Ministry has advised its nationals in Canada and those contemplating travelling there to exercise utmost caution. Justin Trudeau also claimed that such credible allegations were shared with the India weeks ago. Canada has shared the credible allegations that I talked about on Monday with India. We did that many weeks ago. We are there to work constructively with India. We hope that they engage with us so that we can get to the bottom of this very serious matter, he said in a news conference on Saturday. U.S. Secretary of State Antony Blinken said that Washington is deeply considerate about the allegations and they want to see accountability in the case. India has also accused Canada of not acting upon specific evidence about criminal activities done by Canada-based individuals. The National Investigation Agency, NIA, has prepared a list of 19 fugitive Khalistani terrorists living in UK, US, Canada, Dubai, Pakistan and other countries whose properties are also likely be confiscated, sources said. Nijjar, 45, was shot dead outside a Gurdwara in Canada's British Columbia in June. He was a chief of the banned Khalistani Tiger Force and one of India's most wanted terrorists. So this is something that Indian journalists are जी. covering. और ये जो बातें हैं इसके बारे में काफ़ी कुछ कहा जा रहा है और जिस तरह से हमने कम्युनिटी एक्टिविस्ट योगेश पाटिया जी से ने भी पूछा था कि why there are statements coming over and over on social media कि all Hindus should go back to India. So ये सारी जो बातें हैं जब हम खुलकर देखते हैं it's a big mess here. ਅੱਛਾ, ਨਾ ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੇਖੋ, ਜਦੋਂ ਭਾਰਤ ਦੇ ਉੱਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਨੇ ਕਿਹਾ ਕਿ ਭਾਰਤ ਦੀ ਸਰਕਾਰ ਦੀਆਂ ਏਜੰਸੀਆਂ ਨੇ ਜਿਹੜੀਆਂ ਉਹਨਾਂ ਦਾ ਇਸ ਕਤਲ ਦੇ ਹੱਥ ਦੇ ਵਿੱਚ ਆ, ਪਰ ਨਾਲ ਦੀ ਨਾਲ ਭਾਰਤੀ ਸਰਕਾਰ ਵੱਲੋਂ ਵੀ ਇਹ ਦੱਸਿਆ ਗਿਆ ਸੀ ਵੀ ਬੜੇ ਲੰਬੇ ਸਮੇਂ ਤੋਂ
ਕੈਨੇਡੀਅਨ ਸਰਕਾਰ ਨੂੰ ਇਸ ਗੱਲ ਦੀ ਦਰਖਾਸਤ ਕਰ ਰਹੇ ਹਾਂ, ਉਹ ਲੋਕ ਜਿਹੜੇ ਕਿ ਸਾਡੇ ਮੁਲਕ ਦੇ ਵਿੱਚ, ਇੰਡੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਗਲਤ ਕਾਰਗੁਜ਼ਾਰੀਆਂ ਕਰ ਰਹੇ ਨੇ, ਉਹਨਾਂ ਨੂੰ ਸ਼ਰਨ ਕੈਨੇਡਾ ਦੇ ਰਿਹਾ। ਹੁਣ ਇਹ ਗੱਲ ਖੁੱਲ੍ਹੇ ਤੌਰ ਦੇ ਉੱਤੇ ਸਾਹਮਣੇ ਆ ਰਹੀ ਹੈ ਕਿ ਕਿਹੜੇ-ਕਿਹੜੇ ਵਿਅਕਤੀ ਨੇ ਜਿਹੜੇ ਕਿ ਇਸ ਲਿਸਟ ਦੇ ਵਿੱਚ ਸ਼ਾਮਲ ਨੇ, ਔਰ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਇੰਡੀਆ ਦੇ ਵਿੱਚ, ਇੰਡੀਆ ਨੂੰ ਸਮੁੱਚੇ ਤੌਰ ਦੇ ਉੱਤੇ ਤੋੜਨ ਜਾਂ ਵੱਖਵਾਦੀ ਜਿਹੜੀ ਸੋਚ ਆ ਉਸ ਤਰ੍ਹਾਂ ਦੀਆਂ ਕਾਰਵਾਈਆਂ ਨੇ। ਉਹਨਾਂ ਦੇ ਉੱਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਕੈਨੇਡੀਅਨ ਸਰਕਾਰ ਨੇ ਕੋਈ ਪੁਖਤਾ ਜਿਹੜੀ ਹੈ ਨਾ ਹੀ ਕੋਈ ਕਾਰਗੁਜ਼ਾਰੀ ਦਿਖਾਈ ਹੈ ਤੇ ਨਾ ਕੁਝ ਹੋਰ। ਜੇ ਦੇਖਿਆ ਜਾਵੇ ਦੋਹੇ ਮਸਲੇ ਜਿਹੜੇ ਆਪਸ ਵਿੱਚ ਹੀ ਆਸ਼ਾ ਨਾ ਬੜੀ ਚੰਗੀ ਤਰ੍ਹਾਂ ਉਲਝੇ ਹੋਏ ਨੇ ਕਿ ਭਾਰਤ ਸਰਕਾਰ ਦਾ ਇਹ ਕਹਿਣਾ ਕਿ ਅਸੀਂ ਕੈਨੇਡੀਅਨ ਸਰਕਾਰ ਨੂੰ ਇਸ ਗੱਲ ਲਈ ਸੁਚੇਤ ਕਰਦੇ ਹਾਂ, ਪਰ ਕੈਨੇਡੀਅਨ ਸਰਕਾਰ ਨੇ ਕੁਝ ਨਹੀਂ ਕੀਤਾ ਕਿ ਭਾਰਤ ਨੂੰ ਦੇ ਵਿੱਚ ਵਖਰੇਵਾਂ ਪੈਦਾ ਕਰਨ ਵਾਲੇ ਜਿਹੜੇ ਅਨਸਰ ਨੇ ਉਹਨਾਂ ਨੂੰ ਕੈਨੇਡਾ ਸ਼ਰਨ ਦੇ ਰਿਹਾ। ਭਾਰਤ ਦੇ ਵਿੱਚ ਨਾਲ ਦੀ ਨਾਲ ਇਹ ਵੀ ਖਬਰਾਂ ਬਾਹਰ ਨੇ ਕਿ ਹੁਣ ਜਿਸ ਤਰ੍ਹਾਂ 20 ਬੰਦਿਆਂ ਦੀ ਲਿਸਟ ਦੱਸੀ ਹੈ ਜਿਨ੍ਹਾਂ ਨੂੰ ਟੈਰੋਰਿਸਟ ਵੀ ਕਿਹਾ ਜਾ ਰਿਹਾ, ਅਤੇ ਨਾਲ ਦੀ ਨਾਲ ਕੁਝ ਕੁ ਗੁੰਡਾ ਅਨਸਰ ਵੀ ਹੈ ਜਿਹੜਾ ਕਿ ਪਹਾੜੇ 'ਤੇ ਇਸ ਤਰ੍ਹਾਂ ਦੇ ਜਿਹੜੇ ਕਤਲਾਂ ਦੇ ਵਿੱਚ ਜ਼ਿੰਮੇਵਾਰ ਹੈ। ਔਰ ਉਹਨਾਂ ਨੇ ਉਹ ਵੀ ਲਿਸਟਾਂ ਨਸ਼ਰ ਕਰ ਰਹੇ ਨੇ ਕਿ ਅਸੀਂ ਕੈਨੇਡੀਅਨ ਸਰਕਾਰ ਨੂੰ ਇਸ ਗੱਲ ਲਈ ਕਹਿੰਦੇ ਰਹੇ, ਕੈਨੇਡਾ ਸਰਕਾਰ ਨੇ ਕੁਝ ਨਹੀਂ ਕੀਤਾ, ਔਰ ਕੈਨੇਡਾ ਸਰਕਾਰ ਹੁਣ ਇਸ ਤਰ੍ਹਾਂ ਦੀਆਂ ਕਾਰਗੁਜ਼ਾਰੀਆਂ ਦੇ ਉੱਤੇ ਸਾਡੇ 'ਤੇ ਦੋਸ਼ ਜਿਹੜੇ ਨੇ ਉਹ ਲਾ ਰਹੀ ਹੈ। ਔਰ ਮਸਲਾ ਜਿਹੜਾ ਹੈ ਨਾ ਆਸ਼ਾ ਨਾ ਇਹ ਧੁੱਖ ਦੀ ਗੱਲ ਹੈ। ਇਹ ਕਿੰਨੇ ਸਾਲਾਂ ਤੋਂ ਧੁੱਖ ਰਿਹਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਪਿਛਲਾ ਵਿਜ਼ਿਟ ਜਿਹੜਾ ਭਾਰਤ ਨੂੰ ਸੀ, ਇਹ ਉਦੋਂ ਵੀ ਗੱਲ ਚੱਲੀ ਸੀ ਕਿ ਭਾਰਤ ਸਰਕਾਰ ਹੈ ਜਿਹੜੀ ਉਹ ਕੈਨੇਡਾ ਦੇ ਵਿੱਚ ਵਸੇ ਹੋਏ ਵੱਖਵਾਦੀ ਸੋਚ, ਉਹਨਾਂ ਦੇ ਮੁਤਾਬਕ ਕਹਿਣ ਦੇ ਮੁਤਾਬਕ ਵੱਖਵਾਦੀ ਸੋਚ ਰੱਖਣ ਵਾਲਿਆਂ ਨੂੰ ਸ਼ਰਨ ਦੇ ਰਹੇ ਨੇ। ਉਹ ਸਾਡੇ ਮੁਲਕ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ, ਸਾਡੇ ਮੁਲਕ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਕੈਨੇਡੀਅਨ ਸਰਕਾਰ ਨੇ ਕਹਿੰਦੇ ਕੋਈ ਬਿਲਕੁਲ ਕੰਨ ਨਹੀਂ ਧਰਿਆ। ਔਰ ਇਹਦੇ ਪਿੱਛੇ ਤੁਸੀਂ ਜਾਓ, ਇਹ ਦੋਹੇ ਜਿਹੜੇ ਮਸਲੇ ਨੇ ਦੋਹਾਂ ਸਰਕਾਰਾਂ ਦੇ ਆਪਸ ਵਿੱਚ ਹੀ ਬੜੀ ਬੁਰੀ ਤਰ੍ਹਾਂ ਹੁਣ ਉਲਝੇ ਹੋਏ ਨੇ, ਜਿਹੜਾ ਕਿ ਹੁਣ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹਨਾਂ ਦਾ ਇੱਕ ਕਹਿ ਸਕਦੇ ਹਾਂ ਕਿ ਖੁਲਾਸਾ ਜਿਹੜਾ ਜਾਰੀ ਤੌਰ ਦੇ ਉੱਤੇ ਸਾਰਿਆਂ ਦੇ ਸਾਹਮਣੇ ਆਇਆ। ਔਰ ਇਹਦੇ ਜਿਹੜੇ ਇਫੈਕਟ ਨੇ ਉਹ ਆਮ ਲੋਕਾਂ 'ਤੇ ਵਪਾਰੀ ਵਰਗ ਦੇ ਉੱਤੇ ਸਭ ਤੋਂ ਜ਼ਿਆਦਾ ਵੱਡੀ ਪੱਧਰ ਦੇ ਉੱਤੇ ਅਸਰ ਅੰਦਾਜ਼ ਹੋ ਰਹੇ ਨੇ। ਔਰ ਇਸ ਤੋਂ ਜ਼ਿਆਦਾ ਵੀ ਇਸ ਗੱਲ ਦੀ ਉਮੀਦ ਤੇ ਖਦਸ਼ਾ ਕੀਤਾ ਜਾ ਰਿਹਾ ਕਿ ਜਿਹੜੇ ਹਾਲਾਤ ਨੇ ਹੋਰ ਜ਼ਿਆਦਾ ਖਰਾਬ ਹੋ ਸਕਦੇ ਆ। ਦੋ ਦੇਸ਼ ਜਿਨ੍ਹਾਂ ਦੀ ਆਪਸ ਵਿੱਚ ਹੀ ਜਿਹੜਾ ਰਿਸ਼ਤਾ ਹੈ ਬੜਾ ਵਧੀਆ ਰਿਹਾ। ਭਾਰਤ ਤੇ ਕੈਨੇਡਾ ਦੀ ਜਿਹੜਾ ਸਿਸਟਮ ਆ, ਡੈਮੋਕ੍ਰੈਟਿਕ ਸਿਸਟਮ ਆ, ਦੋਵਾਂ ਦੇਸ਼ਾਂ ਦੇ ਵਿੱਚ ਬਹੁ ਨਸਲੀ ਸਮਾਜ ਨੇ ਜਿਹੜੇ ਰਲ ਮਿਲ ਕੇ ਰਹਿ ਰਹੇ ਨੇ। ਔਰ ਨਿਸੰਦੇਹ ਇਸ ਤਰ੍ਹਾਂ ਦੇ ਮਸਲੇ ਜਿਹੜੇ ਨੇ ਬਹੁ ਨਸਲੀ ਸਮਾਜ ਦੇ ਵਿੱਚ ਜਿੱਥੇ ਡੈਮੋਕ੍ਰੈਟਿਕ ਸਿਸਟਮ ਹੋਵੇ ਉੱਥੇ ਪੈਦਾ ਹੁੰਦੇ ਆ, ਪਰ ਜੇ ਉਹਨਾਂ ਨੂੰ ਵਕਤ ਸਿਰ ਉਹਨਾਂ ਦੇ ਨਾਲ ਨਾ ਨਿਪਟਿਆ ਜਾਵੇ ਤਾਂ ਉਹ ਬਹੁਤ ਜ਼ਿਆਦਾ ਵੱਡਾ ਮਸਲਾ ਬਣ ਸਕਦੇ ਨੇ, ਜਿਹੜਾ ਕਿ ਇਸ ਟਾਈਮ 'ਤੇ ਅੰਤਰਰਾਸ਼ਟਰੀ ਪੱਧਰ 'ਤੇ ਜੀਓਪੋਲੀਟੀਕਲ ਪੱਧਰ ਦੇ ਉੱਤੇ ਵੱਡਾ ਮਸਲਾ ਕੈਨੇਡਾ ਅਤੇ ਭਾਰਤ ਦੇ ਦਰਮਿਆਨ ਬਣਿਆ ਹੋਇਆ, ਜਿਸ ਦੇ ਵਿੱਚ ਨਿਰਸੰਦੇਹ ਉਹ ਅਨਸਰ ਜਿਹੜੇ ਕਿ ਇਹਨਾਂ ਹਾਲਾਤਾਂ ਦੇ ਆਪਣੇ ਨਿੱਜੀ ਮਫਾਦ ਲਈ ਫਾਇਦਾ ਉਠਾ ਸਕਦੇ ਨੇ, ਜਾਂ ਉਹ ਕੰਟਰੀ ਇਸ ਨੂੰ ਪੋਲੀਟੀਕਲੀ ਆਪਣੇ ਹੱਕ ਦੇ ਵਿੱਚ ਵਰਤਾ ਸਕਦੇ ਨੇ। ਸੁਭਾਵਕ ਹੈ ਉਹ ਵੀ ਅੱਛੀ ਤਰ੍ਹਾਂ ਲਾਮਬੰਦ ਹੋਏ ਆ। Khair, we have a few more minutes to talk about this situation, but we will take a quick commercial break. We'll be right back. Sunte rahiye www.mwlive.ca. ਘਰ ਖਰੀਦਣਾ ਚਾਹੁੰਦੇ ਹੋ ਜਾਂ ਘਰ ਵੇਚਣਾ ਚਾਹੁੰਦੇ ਹੋ, ਫਾਈਨ ਪ੍ਰਿੰਟਸ ਨੂੰ ਪੜ੍ਹਨਾ ਤੇ ਸਮਝਣਾ ਅਤਿਅੰਤ ਜ਼ਰੂਰੀ ਹੈ। ये सिर्फ और सिर्फ भरोसेमंद रियल्टर ही कर सकते हैं। घर बेचण दा मन बनाया या घर खरीदना चाहते हो, सही ते भरोसेयोग सलाह दे लई कॉल करो 30 साल दा तजुर्बा रखन वाली रियल्टर कुलजीत कौर नू। SRS Panorama Realty 604 767 9992 604 767 99 92। ਕੁਲਜੀਤ ਕੌਰ। ਐਕਸਪ੍ਰੈਸ ਐਂਟਰੀ ਦੇ ਵਿੱਚ PR ਲਈ ਅਪਲਾਈ ਕਰਨਾ ਹੈ ਤਾਂ ਆਈਡੀਆ ਇਮੀਗ੍ਰੇਸ਼ਨ ਦੇ ਨਵਨੀਤ ਸ਼ਰਮਾ ਜੀ ਨੂੰ ਕਰੋ ਕਾਲ 604 597 1119 ਤੇ। BC ਦੇ ਵਿੱਚ PNP ਜਾਂ ਫਿਰ ਸਸਕੈਚੁਅਨ ਦੇ ਵਿੱਚ SINP ਦੇ ਲਈ ਗਾਈਡੈਂਸ ਦੀ ਲੋੜ ਹੈ। ਸਟੂਡੈਂਟਸ ਨੇ ਐਪਲੀਕੇਸ਼ਨ ਫਾਈਲ ਕਰਨੀ ਹੈ। ਸਟੱਡੀ ਵੀਜ਼ਾ, ਵਰਕ ਪਰਮਿਟ, ਮੈਰਿਜ, LMIA ਐਪਲੀਕੇਸ਼ਨ, ਓਨਰ ਆਪਰੇਟਰ ਜਾਂ ਫਿਰ ਇਨਵੈਸਟਮੈਂਟ ਐਪਲੀਕੇਸ਼ਨ, ਕੇਅਰ ਗਿਵਰ ਨੈਨੀ ਪ੍ਰੋਗਰਾਮ ਦੇ ਲਈ ਅਪਲਾਈ ਕਰਨ ਦੇ ਵਿੱਚ ਮਦਦ ਕਰਦੇ ਨੇ। ਆਈਡੀਆ ਇਮੀਗ੍ਰੇਸ਼ਨ ਦੇ ਦਫ਼ਤਰ ਸਰੀ ਕਲੋਨਾ ਤੇ ਰਜ਼ਾਈਨਾ ਵਿਖੇ ਨੇ। ਸਰੀ ਦਾ ਦਫ਼ਤਰ ਯਾਰਕ ਸੈਂਟਰ ਵਿਖੇ ਯੂਨਿਟ ਨੰਬਰ 209 7928 128 ਸਟਰੀਟ 604 597 1119। ਆਈਡੀਆ ਇਮੀਗ੍ਰੇਸ਼ਨ। ਘਰ ਦਾ ਪਲਾਨ ਤੇ ਬਣ ਗਿਆ, ਟੂਟੀਆਂ ਤੇ ਟੱਪ
ਲੱਭ ਕਿੱਥੋਂ ਲੈਣੇ ਆ ਸ਼ੇਰਿਆ? ਸਰਦਾਰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸ਼ੋਰੂਮ ਹੈ HD ਪ੍ਰੋਡਕਟ। ਇਹ ਤਾਂ ਬਿਨਾਂ ਕਿਤੇ ਹੋਰ ਗੱਲ ਨਹੀਂ ਬਣਨੀ। ਕਮਾ ਓਏ ਫੋਨ 604 231 9592। ਹੁਣੇ ਲਓ ਸਰਦਾਰ 604 231 9592। ਆਪਣੇ ਡ੍ਰੀਮ ਹਾਊਸ ਵਿੱਚ ਬਾਥਰੂਮ ਅਤੇ ਕਿਚਨ ਦੀ ਯੂਨੀਕ ਲੁੱਕ ਵਾਸਤੇ ਇੱਕ ਗੇੜਾ HTA ਦੇ ਸ਼ੋਰੂਮ ਸਿੰਪਸਨ ਅਤੇ ਬ੍ਰਿਜਪੋਰਟ ਦੇ ਕਾਰਨਰ ਤੇ ਜ਼ਰੂਰ ਮਾਰੋ। ਕਾਲ HTA 604 231 9592। ਹਾਊਸ ਵਾਰਮਿੰਗ ਪਾਰਟੀ ਤੇ ਸਾਰਿਆਂ ਦੇ ਨਿਗਾਹ ਘਰ ਦੇ ਬਲਾਈਂਡਸ ਵਾਲੀ ਸੀ। ਇਹਨਾਂ ਨੂੰ ਕੀ ਪਤਾ ਇਹ ਘਰ ਦੀ ਸਜਾਵਟ ਗ੍ਰੇਟ ਬਲਾਈਂਡਸ ਦਾ ਕਮਾਲ ਹੈ। ਗ੍ਰੇਟ ਬਲਾਈਂਡਸ ਦੇ ਮਾਡਰਨ ਡਿਜ਼ਾਈਨ ਦੀ ਬਹੁਤ ਜ਼ਿਆਦਾ ਵੱਡੀ ਸਿਲੈਕਸ਼ਨ ਦੇਖਣ ਤੇ ਖਰੀਦਣ ਦੇ ਲਈ ਇਕਲੌਤੇ ਸ਼ੋਰੂਮ ਦਾ ਪਤਾ ਹੈ ਯੂਰ ਨੰਬਰ 14 13478 78th ਐਵਨਿਊ 6045037007 ਤੇ ਕਰੋ ਕਾਲ। ਗ੍ਰੇਟ ਬਲਾਈਂਡਸ ਦੇ ਅਮਰੀਕਾ ਵਾਲੇ ਸ਼ੋਰੂਮ ਦਾ ਪਤਾ 3705 ਅਵਰਨ ਵੇ ਅਵਰਨ ਵਾਸ਼ਿੰਗਟਨ 2533217007 ਜਾਂ greatblindscanada.com ਤੇ ਕਰੋ ਵਿਜ਼ਿਟ। ਘਰ ਜਿੱਥੇ ਮਰਜ਼ੀ ਲੋ ਪਰਦਾ ਗ੍ਰੇਟ ਬਲਾਈਂਡਸ ਤੋਂ ਹੀ ਲਵਾਓ। ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਸਹੀ ਸਲਾਹ ਤੁਹਾਡੇ ਹਿੱਤ ਦੇ ਵਿੱਚ ਫੈਸਲੇ ਕਰਵਾਉਂਦੀ ਹੈ, ਜਿਸ ਲਈ ਨਿਊ ਵਰਲਡ ਕੈਨੇਡਾ ਇਮੀਗ੍ਰੇਸ਼ਨ ਸਰਵਿਸਿਜ਼ ਦੇ ਬਲਵਿੰਦਰ ਜੀਤ ਬਾਸੀ ਨੂੰ ਕਰੋ ਕਾਲ 604 572 4000। ਇਹ ਸਰਟੀਫਾਈਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੇ ICCRC ਦੇ ਮੈਂਬਰ ਨੇ ਔਰ 2011 ਤੋਂ ਸੇਵਾਵਾਂ ਦੇ ਰਹੇ ਹਨ। ਇਮੀਗ੍ਰੇਸ਼ਨ ਦੇ ਹਰ ਮਸਲੇ ਦੇ ਲਈ ਕਰੋ ਕਾਲ 604 575 8000, ਯੂਨਿਟ ਨੰਬਰ 403 83 18 120 ਸਟਰੀਟ ਸਰੀ, ਜਾਂ ਵਿਜ਼ਿਟ ਕਰੋ www.newworldcanada.ca। ਮੀਡੀਆ ਵੇਸ ਦੇ ਪਲੇਟਫਾਰਮ ਤੋਂ ਜੀ ਪ੍ਰੋਗਰਾਮ ਦੇ ਵਿੱਚ ਅੱਜ ਖਾਸ ਤੌਰ ਦੇ 'ਤੇ ਭਾਰਤ ਅਤੇ ਕੈਨੇਡਾ ਦੇ ਜਿਹੜੇ ਆਪਸੀ ਸੰਬੰਧ ਨੇ ਉਹਨਾਂ ਦੀ ਕਰੰਟ ਸਿਚੁਏਸ਼ਨ ਦੇ ਉੱਤੇ ਆਪ ਸਭ ਨਾਲ ਗੱਲਬਾਤ ਹੋ ਰਹੀ ਹੈ ਔਰ ਖਾਸ ਤੌਰ ਦੇ 'ਤੇ ਇਹ ਹਾਲਾਤਾਂ ਦੇ ਵਿੱਚ ਨਿਰੰਤਰ ਜਿਹੜੀਆਂ ਤਬਦੀਲੀਆਂ ਨੇ ਉਹ ਆ ਰਹੀਆਂ ਨੇ ਔਰ ਇਸੇ ਨਾਲ ਇਸ ਗੱਲ ਦਾ ਜਿਹੜਾ ਨੁਕਤਾ ਬਾਹਰ ਨਿਕਲ ਕੇ ਆਇਆ ਕਿ ਕੈਨੇਡਾ ਸਰਕਾਰ ਨੇ ਆਪਣੀ ਇਹ ਜਿਹੜੀ ਜਾਣਕਾਰੀ ਉਹ ਅਮਰੀਕਾ ਅਤੇ ਕੈਨੇਡਾ ਨੇ ਆਪਸ ਵਿੱਚ ਹੀ ਵੀ ਇਸ ਕਤਲ ਕੇਸ ਦੇ ਸੰਬੰਧ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਸੀ। ਉਸਨੇ ਇੱਕ ਨਵੇਂ ਜਿਹੜੇ ਮਨੂਵਰ ਨੇ ਉਹਨਾਂ ਨੂੰ ਸਾਹਮਣੇ ਲੈ ਆਂਦਾ ਔਰ ਜਿਹਦੇ ਵਿੱਚੋਂ ਆਲੋਚਕਾਂ ਦਾ ਇਹ ਵੀ ਕਹਿਣਾ ਕਿ ਕੀ ਬੜਾ ਭਾਈ ਛੋਟੇ ਭਾਈ ਤੋਂ ਇਹ ਆਪਣਾ ਕੰਮ ਕਰਵਾ ਰਿਹਾ ਸੀ, ਕੀ ਅਮਰੀਕਾ ਜਿਹੜਾ ਉਹ ਕੈਨੇਡਾ ਨਾਲ ਅਮਰੀਕਾ ਜਿਹੜਾ ਉਹ ਇੰਡੀਆ ਨਾਲ ਕਿਸੇ ਸੰਧੀਆਂ ਦੇ ਉੱਤੇ ਕੋਈ ਖਾਸ ਜਿਹੜੀ ਕਾਰਗੁਜ਼ਾਰੀ ਕਰਨਾ ਚਾਹੁੰਦਾ ਔਰ ਇਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਨੁਕਤੇ ਨੇ ਉਹ ਸਾਹਮਣੇ ਆਉਂਦੇ ਨੇ ਔਰ ਇਹਨਾਂ ਡਿਵੈਲਪਮੈਂਟ ਹੈ ਜਿਹੜਾ ਅਗਾਊਂ ਸਮਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਨਿਰੰਤਰ ਜਾਰੀ ਰਹੇਗੀ। ਅਸੀਂ ਤੁਹਾਡੇ ਨਾਲ ਹਮੇਸ਼ਾ ਸਾਂਝੀ ਕਰਦੇ ਰਹਾਂਗੇ, ਪਰ ਨਾਲ ਦੀ ਨਾਲ ਇਹ ਵੀ ਗੱਲ ਕਲੀਅਰ ਹੈ ਕਿ ਮਸਲੇ ਜਿਹੜੇ ਕਿੰਨੇ ਵੀ ਵੱਡੇ ਹੋਣ ਦੁਨੀਆ ਦੇ ਉੱਤੇ ਆਖਰਕਾਰ ਵੱਡੀਆਂ ਜੰਗਾਂ ਤੋਂ ਬਾਅਦ ਕਰਨ ਤੋਂ ਉਪਰੰਤ ਵੀ ਮਸਲੇ ਟੇਬਲ 'ਤੇ ਬੈਠ ਕੇ ਹੀ ਸੁਲਝਾਏ ਜਾਂਦੇ ਨੇ, ਗੱਲਬਾਤ ਦੇ ਰਾਹੀਂ ਸੁਲਝਾਏ ਜਾਂਦੇ ਨੇ ਔਰ ਇਸ ਚੀਜ਼ ਦੀ ਉਮੀਦ ਹੈ ਜਿਹੜੀ ਦੋ ਵੱਡੀਆਂ ਡੈਮੋਕ੍ਰੈਟਿਕ ਜਿਹੜੀਆਂ ਕੰਟਰੀਜ਼ ਨੇ ਉਹਨਾਂ ਤੋਂ ਪੂਰੀ ਦੁਨੀਆ ਉਮੀਦ ਲਾਉਂਦੀ ਹੈ। बिफोर वी से गुड बाय, ये ज़रूर आप लोगों को बताना चाहते हैं कि द इंडियन कम्युनिटी इन Canada is concerned over the recent strain in relations between the two countries following Canadian Prime Minister Justin Trudeau's allegation regarding the Indian government's involvement in the fatal shooting of Khalistani Tiger Force chief Hardeep Singh Nijjar in Canada. और द इंडियन कम्युनिटी इन कैनेडा इज़ कंसर्नड, ये बात ज़रूर कहा जा रहा है। Senior Canadian journalist Harleem Sadia said the Indian community has concerns which are very genuine. She said common people are now finding it difficult to travel to India and Canada. It is difficult for people who lead normal lives, have regular jobs. Canadian citizens of Indian origin Gurjant Singh said that being a Sikh, both India and Canada are extremely important to him and the recent tensions deeply concern him. Gurjant Singh feels the issue should be resolved through dialogue. I'm very concerned about the matter and I think everything should be resolved through dialogue. Any issue can be discussed, solved at the table. Both the Indian and Canadian government should put up their point of view while remaining within the lines and boundaries, he said. Last week, Justin Trudeau claimed that his country's national security officials had reasons to believe that agents of the Indian government were behind the fatal shooting of Hardeep Nijjar. Canadian security agencies have been actively pursuing credible allegations of a potential link between agents of the government of India and the killing of Canadian citizen Hardeep Singh Nijjar, Trudeau said. On Trudeau's claim, Gurjant said, being a prime minister, you cannot claim anything that you cannot later prove.
Whatever the Canadian Prime Minister said was wrong. Now that he has said it, he should be able to support his statement. Gurjant further said that his parents were supposed to come to Canada in January, but for now, for this reason, they won't be coming. But my problem is small when looked at from a larger scale, he said. He further said that any demands should be made within the line by keeping control on our language emotions. Meanwhile, Canadian citizen Ajaib Singh said relations between the two countries should get better for the sake of Indian students studying in Canada. Students come to Canada for a better future. They study here, get jobs here, and also become residents here. Parents also want their children to have a better future in Canada. Some also go back to India after their studies. They also go back for a better future, Ajaib said. For the sake of these students, I pray that relations between India and Canada get better, he said. He added that India and Canada should resolve their issues at the table and that visa ban is not the solution. Innocent people should not be punished. I urge the leaders of both countries to sit at the table, resolve the issue amicably, he said. India on Thursday said that security threats being faced by the country's High Commission and consulates in Canada have disrupted their normal functioning and they are temporarily unable to process visa applications. Answering queries during the weekly press conference, Ministry of External Affairs spokesperson Arindam Bagchi said the issue is the incitement of violence, inaction by Canadian authorities and the creation of an environment that disrupts the functioning of our consulates. The remark came hours after visa services provider BLS International said that it has with immediate effect suspended Indian visa services in Canada. Ajib said the future is unclear right now. We don't know which statement will come which day. The faster issues get resolved, the better. Senior Canadian journalist Tahir Gora said he wants the Indian community's opinion to be brought forward on the India-Canada diplomatic standoff. Right now, there is a strain in India-Canada relations. We want that the Indian community's opinion should be brought forward. The people understand that this issue will stretch for a long time. We want to know what the current situation is and if it will deteriorate in the coming days, he said. Canadian Defence Minister Bill Blair has to urge India, Canada to start talking to find a common ground in view of the recent strain in relations. I really want the two countries I love to start talking. I know once they start talking, once they really want to help their citizens, I am pretty sure they'll find common ground to make friends, Blair said in an interview on Rosemary Barton Live on CBC News, which aired on Sunday. So this is what जो normal people hai, they want that this should be solved in a dialogue and we should get over with this, and this is something that could be done with both the countries actually talking together. ਬਿਲਕੁਲ ਆਸ਼ਾ ਨਾ ਉਹਦੇ ਨਾਲ ਤਦ ਹੀ ਜੇ ਇਸ ਤਰ੍ਹਾਂ ਹੋਏਗਾ ਤਦ ਹੀ ਜਿਹੜੇ ਆਮ ਲੋਕ ਜਿਹੜੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ ਇੰਡੋ ਕੈਨੇਡੀਅਨ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਰਾਹਤ ਮਿਲ ਸਕਦੀ ਹੈ. ਦਿਸ ਹੈਜ਼ ਟੂ ਬੀ ਡਨ एंड दिस शुड बी डन. यस, और आपके लिए लेटेस्ट अपडेट्स हम लेकर आते रहेंगे. साथ देने के लिए शुक्रिया. Until next time, goodbye and be safe. प्रोग्राम ਦੇ ਵਿੱਚ ਸਮਾਂ ਸਾਂਝਾ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ.